ਸਤਿ ਸ਼੍ਰੀ ਅਕਾਲ। ਰੂਹ-ਅਫਜ਼ਾ ਵਿਦ ਰੀਮਾ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਪਰਸਨੈਲਿਟੀ ਨਾਲ ਮਿਲਾਉਣ ਜਾ ਰਹੀ ਹਾਂ ਜਿਹੜੇ ਕਿ ਮੌਕਿਆਂ ਦੀ ਉਡੀਕ ਨਹੀਂ ਕਰਦੀ ਬਲਕਿ ਉਹ ਆਪ ਹੀ ਮੌਕੇ ਬਣਾ ਲੈਂਦੇ ਨੇ। BBC ਪ੍ਰੈਜ਼ੈਂਟਰ ਰਹਿ ਚੁੱਕੇ ਨੇ ਉਹ, ਔਰ ਹੁਣ ਜਦੋਂ ਸਟੇਜ 'ਤੇ ਆਉਂਦੇ ਆ ਨਾ ਤਾਂ ਬਸ ਅੱਗ ਲੱਗ ਜਾਂਦੀ ਆ ਜੀ। ਸਾਰੇ ਜਿਹੜੇ ਉਹਨਾਂ ਨੂੰ ਸੁਣਨ ਨੂੰ, ਉਹਨਾਂ ਨੂੰ ਦੇਖਣ ਨੂੰ ਬੇਤਾਬ ਰਹਿੰਦੇ ਆ। ਹਾਂਜੀ, ਮੈਂ ਗੱਲ ਕਰ ਰਹੀ ਹਾਂ ਹਰਪਜ਼ ਕੌਰ ਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ so much. That was a very nice introduction. ਥੈਂਕ ਯੂ ਜੀ। ਤੁਸੀਂ ਆਫ ਕੋਰਸ ਡਿਜ਼ਰਵ ਕਰਦੇ ਆ ਇਹ ਇੰਟਰੋਡਕਸ਼ਨ। ਨਹੀਂ ਇਹ ਤਾਂ ਤੁਸੀਂ ਜ਼ਿਆਦਾ ਪੰਪ ਦੇ ਰਹੇ ਆ, ਪਰ ਕੋਈ ਨਹੀਂ। ਥੈਂਕ ਯੂ। ਨਹੀਂ, ਤੁਹਾਡੇ ਨਾਲ ਗੱਲ ਕਰਕੇ ਵਾਕਈ ਬੜਾ ਮਜ਼ਾ ਆਉਂਦਾ ਕਿਉਂਕਿ ਮੈਂ ਆਪ ਤੁਹਾਨੂੰ ਲਾਈਵ ਦੇਖਿਆ ਹੋਇਆ ਸਟੇਜ ਦੇ ਉੱਤੇ। ਗੁਰਦਾਸ ਮਾਨ ਦਾ ਕਨਸਰਟ ਸੀਗਾ ਔਰ ਮੈਨੂੰ ਪਤਾ ਸਾਰੇ ਲੋਕੀ ਤੁਹਾਨੂੰ ਦੇਖਣ ਲਈ ਸੀਟੀਆਂ ਮਾਰਦੇ ਆ ਉੱਥੇ। ਐਂਡ ਆਈ ਨੋ ਦੈਟ It was actually one of the best moments of my life. ਪਤਾ ਕੀ ਹੈ, ਕਈ ਵਾਰੀ it doesn't matter how hard you work, ਪਤਾ ਨਹੀਂ ਹੁੰਦਾ ਕਿ ਕੀ ਹੋ ਜਾਣਾ ਆ ਲਾਈਫ ਦੇ ਵਿੱਚ। ਐਂਡ that was one of those moments ਕਿ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਇੱਦਾਂ ਹੋਊਗਾ। I don't even know like how that happened, but sometimes I think ਕਿਸਮਤ ਦੀ ਗੱਲ ਹੀ ਹੁੰਦੀ ਆ। That was meant to be for me. That moment. I was never gonna go to that show. ਮੈਂ ਪਹਿਲਾਂ ਜਾਣਾ ਵੀ ਨਹੀਂ ਸੀਗਾ। I was busy, ਪਰ ਮਾਨ ਸਾਹਿਬ ਨੇ ਆਪ ਹੀ ਕਿਹਾ ਸੀ ਕਿ ਤੁਸੀਂ ਆਇਓ ਸ਼ੋਅ 'ਤੇ ਪਲੀਜ਼। ਮੈਂ ਕਿਹਾ ਮੈਂ ਦੇਖਦੀ ਹਾਂ, I'll see if I can change my plans, ਫਿਰ ਮੈਂ ਆ ਜਾਊਂਗੀ, ਹੈ ਨਾ। ਫਿਰ ਜਦੋਂ ਮੈਂ ਗਈ ਲਾਸਟ ਮਿਨਟ 'ਤੇ I made that decision ਆਪਦੇ ਫਰੈਂਡਸ ਦੇ ਨਾਲ ਕਿ ਓਕੇ ਚੱਲ ਚਲੇ ਜਾਂਦੇ ਆ। ਉਹਨਾਂ ਨੇ ਇਨਵਾਈਟ ਕੀਤਾ ਹੋਇਆ ਆ, we should go, so I went. And ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਆਈ ਵੀ ਹਾਂ। Like there was no idea, there was no communication. I never messaged anybody. ਮੈਂ ਤਾਂ ਪਿੱਛੇ ਕਿਤੇ ਬੈਠੀ ਸੀਗੀ। And out of nowhere, when you hear your name from a legend that big, it's a feeling I can't describe. Yeah. ਤੇ ਅੱਜ ਤੱਕ ਉਹ ਮੇਰੇ ਨਾਲ ਹੀ ਆ। Like it's in my mind, in my soul. And I remember the exact same feeling, how I felt that day. And it was magical. That's great. So ਤੁਸੀਂ ਬਚਪਨ ਤੋਂ ਤੁਹਾਡਾ ਇਹ ਸੁਪਨਾ ਸੀਗਾ ਕਿ ਤੁਸੀਂ ਬੜੇ ਹੋ ਕੇ ਇਸ ਫੀਲਡ ਵਿੱਚ ਆਉਣਾ, ਤੁਸੀਂ ਰੇਡੀਓ ਪ੍ਰੈਜ਼ੈਂਟਰ ਬਣਨਾ ਆ? ਸ਼ੁਰੂ ਤੋਂ ਮੈਨੂੰ ਆਹ ਗੱਲ ਤਾਂ ਪਤਾ ਸੀ ਕਿ ਮੈਂ ਬੋਲਦੀ ਬਹੁਤ ਆ ਤੇ I have to do something with this ਕਿ that's what my gift is, ਹੈ ਨਾ। ਫਿਰ ਮੈਨੂੰ ਇੱਦਾਂ ਨਹੀਂ ਪਤਾ ਸੀ ਕਿ ਮੈਂ ਜਾਣਾ ਕਿੱਥੇ ਆ, ਕਿਹੜਾ ਕੰਮ ਕਰਨਾ, ਇਹ ਨਹੀਂ ਮੈਨੂੰ ਪਤਾ ਸੀ। But through college and university, although ਮੈਨੂੰ ਥੋੜਾ ਜਿਹਾ ਜਿੱਦਾਂ ਆਈਡੀਆ ਸੀਗਾ ਕਿ I have to go on the radio, or I have to go on TV, or I have to be on a stage. I don't know how I'm gonna do it. ਇਹ ਵੀ ਨਹੀਂ ਮੈਨੂੰ ਪਤਾ ਸੀ। ਮੈਂ ਕੋਈ ਪਲੂਨ ਨਹੀਂ ਕੀਤਾ ਸੀਗਾ। It was just this is what I'm good at, and I'm just gonna try it. So I think when I got older, ਜਦੋਂ uni ਗਈ ਸੀ, ਉਦੋਂ ਮੈਨੂੰ ਥੋੜਾ ਜਿਹਾ ਜ਼ਿਆਦਾ ਚਾਹ ਸੀਗਾ। I kind of fell in love with the media industry, the showbiz world. Music ਤਾਂ ਸ਼ੁਰੂ ਤੋਂ ਹੀ ਆ। Since I was born, I've been around Punjabi music from the beginning. So ਮੈਨੂੰ ਇੰਨਾ ਕੁ ਤਾਂ ਪਤਾ ਹੀ ਸੀ ਕਿ ਇਹਦੇ ਨਾਲ ਮੈਨੂੰ ਕੁਛ ਕਰਨਾ ਪੈਣਾ ਤੇ ਕੁਛ ਕਰੂੰਗੀ ਤੇ ਕੁਛ ਕਰਕੇ ਹੀ ਛੱਡੂੰਗੀ, ਹੈ ਨਾ। So it took me a long time. ਸੌਖਾ ਨਹੀਂ ਸੀਗਾ। It was very very hard to get there. ਤੇ ਜਦੋਂ ਨਹੀਂ ਕੰਮ ਮਿਲਦਾ ਸੀਗਾ ਉਦੋਂ ਵੀ ਬਹੁਤ ਜ਼ਿਆਦਾ ਔਖਾ ਸੀ ਕਿਉਂਕਿ ਮੰਮੀ ਡੈਡੀ ਤੋਂ ਗੱਲਾਂ ਸੁਣੀਆਂ ਪੈਣੀਆਂ ਸੀਗੀਆਂ ਘਰੋਂ। ਲਾਈਕ ਤੂੰ ਕਰਦੀ ਕੀ ਆ, ਤੂੰ ਕੋਈ ਕੰਮ ਲੱਭ, ਪੈਸੇ ਨਹੀਂ ਤੇਰੇ ਬਣਦੇ। ਐਂਡ ਉਦੋਂ ਨਹੀਂ ਪੈਸੇ ਬਣਦੇ ਸੀਗੇ। I did so much free work uni ਤੋਂ ਬਾਅਦ just to try and get that experience. ਪਰ ਮੈਂ ਹਿੰਮਤ ਨਹੀਂ ਛੱਡੀ। And doesn't matter how many times ਡੈਡੀ ਨੇ ਕਿਹਾ ਕੋਈ ਨਾ, ਜੇ ਨਹੀਂ ਕੰਮ ਲੱਭਦਾ ਤੂੰ ਸ਼ੌਪ 'ਚ ਮੁੜ ਕੇ ਆ ਜਾ, ਇੱਥੇ ਫੈਮਿਲੀ ਬਿਜ਼ਨਸ 'ਚ ਆ ਜਾ। ਮੈਂ ਕਿਹਾ ਜੋ ਮਰਜ਼ੀ ਹੋ ਜਾਵੇ, ਸ਼ੌਪ 'ਚ ਨਹੀਂ ਮੈਂ ਮੁੜ ਕੇ ਆਉਣਾ, ਉੱਥੇ ਨਹੀਂ ਮੈਂ ਜਾਣਾ। ਆਤ ਮੈਂ ਕਰਕੇ ਹੀ ਛੱਡੂੰਗੀ। So yeah, I've worked really hard, but I believe in chasing your dreams, and that's what I did. That's great. Yeah. So ਪਹਿਲਾ ਮੌਕਾ ਜਿਹੜਾ ਤੁਹਾਨੂੰ ਮਿਲਿਆ, yes, ਉਹ ਕਿਹੜਾ ਸੀਗਾ? Local radio. I think ਜਦੋਂ ਮੈਂ uni ਸੀਗੀ, 18 ਸਾਲਾਂ ਦੀ ਹੋਣੀ ਉਦੋਂ, about 18, 19, ਪਤਾ ਨਹੀਂ। And I had to get some work experience. ਉਹਨਾਂ ਨੇ ਮੈਨੂੰ ਆਪ ਹੀ ਕਿਹਾ ਸੀ you have to go find something. 6 to 8 weeks ਮੇਰਾ ਖਿਆਲ it was. ਤੇ ਮੈਂ ਕਿਹਾ ਹੁਣ ਮੈਂ ਕਿੱਥੇ ਜਾਊਂਗੀ, ਨਾ ਮੈਨੂੰ ਪਤਾ ਆ ਕੁਛ ਵੀ, ਨਾ ਮੈਂ ਕਿਤੇ ਕੰਮ ਕੀਤਾ ਹੋਇਆ ਆ, ਲੱਭਣਾ ਹੀ ਪੈਣਾ। So I found a station in Leeds where I studied. ਉੱਥੇ ਮੈਂ uni ਗਈ ਸੀਗੀ। There was a station called Fever FM. And ਉੱਥੇ ਆਪਣੇ ਗਾਣੇ ਸੀਗੇ ਲਾਈਕ ਬਾਲੀਵੁੱਡ, ਪੰਜਾਬੀ, ਭੰਗੜਾ, ਜੋ ਵੀ ਆ, ਕਈ ਕੁਛ ਸੀਗਾ। And I thought actually ਇੱਥੇ ਟਰਾਈ ਕਰਦੀ ਹਾਂ। ਉੱਥੇ ਜਦੋਂ ਮੈਂ ਗਈ they gave me work experience for about 6 weeks. ਪਰ ਮੈਂ I didn't go on air. ਮੈਂ ਉੱਦਾਂ ਹੀ ਦੇਖਦੀ ਸੀਗੀ ਜਿੱਦਾਂ ਜਾਂਦੇ ਹੁੰਦੇ ਆ, ਚਾਹ ਚੂ ਬਣਾਉਂਦੀ ਸੀਗੀ ਸਾਰੇ ਪ੍ਰੈਜ਼ੈਂਟਰਾਂ ਲਈ।
I was that person. ਪਰ ਜਦੋਂ ਵੀ ਮੈਂ ਚਾਹ ਬਣਾਉਂਦੀ ਸੀ ਨਾ ਮੈਂ ਫੇਰ ਵੀ ਮੇਰੇ ਕੰਨ ਇੱਧਰ ਸੀਗੇ like I need to listen ਕਿੱਦਾਂ ਕਰਦੇ ਆ ਕਰਦੇ ਕੀ ਆ and I'd learn everything just by watching. Great. That was the moment I realized this ਮੈਂ ਆਹ ਕੰਮ ਕਰਨਾ ਹੈ. This is what I want to do. ਆ ਮੈਂ ਕਰ ਸਕਦੀ ਹਾਂ. So I just kept watching and ਹੌਲੀ towards the end ਉਹਨੇ ਆਪ ਹੀ ਮੈਨੂੰ ਕਿਹਾ he said do you want to try go on air just do a fun show. ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ ਕਿਉਂਕਿ ਮੈਂ ਕਦੀ ਗਈ ਨਹੀਂ ਹੈਗੀ on air ਨਾ ਮੈਂ ਕਦੀ ਉਹ feel ਵੀ ਕੀਤਾ ਹੈ like what does it feel like. So ਜਦੋਂ ਮੈਂ ਗਈ the next week ਆਪਦਾ show ਕਰਨ I did so much preparation. ਮੇਰਾ ਤਾਂ ਦਿਮਾਗ ਹੀ ਖਰਾਬ ਹੋ ਗਿਆ ਸੀਗਾ ਮੈਂ ਕਿ ਆਹ ਕਰੂੰਗੀ ਆਹ ਕਹੂੰਗੀ ਉੱਥੇ ਜਾ ਕੇ all of that was out the window. ਨਾ ਮੈਂ ਇੱਕ word ਦੇਖਿਆ ਜੋ ਮੈਂ ਲਿਖਿਆ. I just left it and thought just run with it. And I had the best time. And about 2-3 weeks after that, Harpz, do you want to have your own show on Viva? Bas, Merita. Like, that was every girl's dream. And even though it was free, I never got paid. It was voluntary station. 6.5 years मैं उत्थे काम किया. Wow, all free काम किया. All free. मैं छड्डिया नहीं. Okay. That's great. Yeah. ਤੇ ਜਿੱਦਾਂ ਕਿ ਉਹ ਸਾਨੂੰ ਦੱਸ ਰਹੇ ਸੀ ਜੀ ਉਹਨਾਂ ਦੀ ਫੈਮਿਲੀ ਕਹਿ ਰਹੀ ਸੀ ਕੁਝ ਅੱਜ ਦਾ ਕੰਮ ਕਰ ਲਾ ਕਿ ਆਹ ਕੰਮ ਦੇ ਵਿੱਚ ਨਾ ਪੈਸੇ ਮਿਲਦੇ ਆ ਨਾ ਕੁਝ ਹੁੰਦਾ ਲੇਕਿਨ ਇਸ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਕੁਝ ਹੋਰ ਪੁੱਛੀਏ ਵੀ ਥੋੜਾ ਜਿਹਾ ਕੁਝ ਪਲਾਣਾ ਤਾਂ ਬਣਦਾ ਆ ਤਾਂ ਕਿ ਸਾਡੀਆਂ ਜਿਹੜੀਆਂ ਗੱਲਾਂ ਆ ਉਹ ਹੋਰ ਅੱਗੇ ਤੱਕ ਪਹੁੰਚ ਸਕਣ. ਹਾਂਜੀ ਥੈਂਕ ਯੂ. ਹਲੋ ਜੀ. ਵੈਰੀ ਨਾਈਸ. ਥੈਂਕ ਯੂ. ਚੀਅਰਸ. ਸੋ ਹੁਣ ਦੱਸੋ ਕਿ ਉਹ ਬ੍ਰੇਕ ਤੋਂ ਬਾਅਦ 6 ਸਾਲ ਤੁਸੀਂ ਉੱਥੇ ਐਬਸੋਲੂਟਲੀ ਫ੍ਰੀ ਕੰਮ ਕੀਤਾ ਸਿਰਫ ਸਿੱਖਣ ਵਾਸਤੇ. ਫਿਰ ਉਸ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਕੀ ਸੀ? The next step ਮੈਨੂੰ ਆਪ ਨਹੀਂ ਪਤਾ ਸੀ ਕੀ ਹੋਣਾ ਆ but I applied for so many different places. ਜਿੱਦਾਂ ਤੁਹਾਨੂੰ ਪਤਾ ਹੀ ਆ ਜਦੋਂ ਤੁਸੀਂ ਕੰਮ ਲੱਭਦੇ ਆ ਨਾ ਉਦੋਂ ਲੱਭਦਾ ਨਹੀਂ ਹੁੰਦਾ. ਜਦੋਂ ਚਾਹੀਦਾ ਹੁੰਦਾ ਕੰਮ ਉਦੋਂ ਨਹੀਂ ਹੁੰਦਾ. And when you're really busy ਫਿਰ ਸਾਰਾ ਕੁਛ ਆ ਜਾਂਦਾ ਆ. So ਮੇਰੇ ਨਾਲ ਇੱਦਾਂ ਹੀ ਹੋਈ. 6 ਸਾਲ ਲੰਘ ਗਏ. I was trying to find work, emails ਭੇਜੇ. I know what that feels like when you keep getting rejection. ਨਹੀਂ. And you don't know what to do. So ਫਿਰ ਮੈਂ ਸੋਚਿਆ ਹੁਣ ਮੈਨੂੰ ਆਪ ਹੀ ਕੁਛ ਕਰਨਾ ਪੈਣਾ ਆ. ਪੈਸੇ ਤਾਂ ਛੇਤੀ ਮਿਲਣੇ ਨਹੀਂ ਪਰ ਆਪ ਹੀ ਕਰਨਾ ਪੈਣਾ ਕਿਸੇ ਤਰ੍ਹਾਂ. So I started a YouTube channel. Okay. Although there was only YouTube ਤੇ ਮੇਰਾ ਖਿਆਲ Snapchat. Although ਹੋਰ ਕੁਛ ਨਹੀਂ ਸੀ. There was no Instagram, no TikTok. There was no social media. ਤੇ ਮੈਂ ਕਿਹਾ okay, I have to start something. So ਮੈਂ ਆਪਦਾ ਚੈਨਲ ਬਣਾਇਆ. I started networking. ਜਦੋਂ ਮੈਂ ਰੇਡੀਓ ਤੇ ਕੰਮ ਕਰਦੀ ਸੀਗੀ ਉਦੋਂ ਮੈਂ ਆਪ ਹੀ ਮੈਸੇਜ ਭੇਜ ਦਿੰਦੀ ਹੁੰਦੀ ਸੀਗੀ to artists. Like, you know, would you like to come on my show? ਤੁਹਾਡਾ ਨਵਾਂ ਗਾਣਾ ਮੈਂ ਸੁਣਿਆ ਆ ਤੁਸੀਂ ਆਓ please. It worked for me. I made so many good relationships. ਫਿਰ ਉਦੋਂ ਬਾਅਦ I started to DJ. I had so many friends that were DJs. ਫਿਰ ਮੈਂ ਸੋਚਿਆ ਮੈਂ ਕਦੀ ਕੋਈ ਕੁੜੀ ਨਹੀਂ ਦੇਖੀ ਆਹ ਕੰਮ ਕਰਦੀ. True. ਮੈਂ ਵੀ ਟਰਾਈ ਕਰਨਾ ਆ. Like I love music. This is what I live and breathe. So ਜਿੰਨੇ ਵੀ ਮੇਰੇ ਉਦੋਂ ਫਰੈਂਡਸ ਸੀਗੇ ਯੂਨੀਵਰਸਿਟੀ ਦੇ ਵਿੱਚ ਉਹ ਸਾਰੇ ਹੀ ਆਹ ਕੰਮ ਕਰਦੇ ਸੀਗੇ. Okay. So ਮੈਂ ਕਿਹਾ ਮੈਨੂੰ ਵੀ ਸਿਖਾਓ. So ਮੈਂ ਸਿੱਖਿਆ and I thought this is another thing I really love. ਫਿਰ ਮੈਂ ਉਹ ਕੰਮ ਸ਼ੁਰੂ ਕੀਤਾ and I started getting bookings. ਉਦੋਂ ਬਾਅਦ I started getting recognized a little bit. ਥੋੜਾ ਜਿਹਾ ਸੀਗਾ ਮੇਰਾ ਨਾਂ ਸਾਰੇ ਪਾਸੇ but nobody really knew ਕਿ ਕਰਦੀ ਕੀ ਆ ਪਰ ਇਹ ਹੈਗੀ ਆ ਸਾਰੇ ਪਾਸੇ. ਜਾਂ ਇੱਥੇ ਹੁੰਦੀ ਜਾਂ ਉੱਥੇ ਹੁੰਦੀ ਇੱਦਾਂ ਸੀਗਾ. One day, out of the blue, I got a message from somebody that works at the Asian Media Awards. Okay. Although ਮੈਨੂੰ ਉਹਦੇ ਬਾਰੇ ਵੀ ਨਹੀਂ ਪਤਾ ਸੀ ਕੀ ਆ. So I did a little search. ਤੇ ਮੈਂ ਕਿਹਾ ਹਾਏ ਇੱਥੇ ਤਾਂ ਬਹੁਤ ਵੱਡੇ ਲੋਕ ਜਾਂਦੇ ਆ ਇੱਥੇ ਮੈਂ ਕੀ ਕਰਨਾ. There's no way I can go there. ਪਰ ਉਹਨੇ ਕਿਹਾ ਨਹੀਂ we have a new category ਇੱਥੇ outstanding journalist of the year. ਤੇ ਤੂੰ ਉਹਦੇ ਲਈ ਅਪਲਾਈ ਕਰ. ਮੈਂ ਕਿਹਾ ਓਕੇ ਟਰਾਈ ਕਰ ਲੈਂਦੇ ਆ ਪਰ ਮੈਨੂੰ ਨਹੀਂ ਆਹ ਮਿਲਣਾ. ਮੈਂ ਤਾਂ ਨਿੱਕੀ ਜਿਹੀ ਕੁੜੀ ਆ ਇੱਥੇ ਫਰੋਮ ਲੀਡਸ ਇੱਥੇ ਨਹੀਂ ਮਿਲਣਾ ਕੁਛ ਵੀ. But anyway, I did it and then I got down to the final 5. Okay. So ਮੈਂ ਗਈ ਉੱਥੇ to the ceremony. ਜਿੱਤੀ ਨਹੀਂ but I feel that night changed my whole life. ਜੇ ਮੈਂ ਨਾ ਗਈ ਨਾ ਸ਼ਾਇਦ ਮੈਂ ਇੱਥੇ ਨਾ ਬੈਠੀ ਹੋਵਾਂ. Okay. And that's because somebody saw me. They took me to somebody else. ਉੱਥੇ ਗੱਲਬਾਤ ਹੋਈ. ਉਦੋਂ ਬਾਅਦ ਜਿਹੜੀ ਕਾਲ ਹੋਈ ਨਾ 6-7 ਮਹੀਨੇ ਬਾਅਦ my life changed forever. Wow.
ਮੋਸਟਲੀ ਅਸੀਂ ਹਾਰਪਸ ਨਾਲ ਰਿਲੇਟ ਕਰ ਪਾਵਾਂਗੇ ਕਿ ਅਸੀਂ ਹਮੇਸ਼ਾ ਸੋਚਦੇ ਹੀ ਰਹਿੰਦੇ, ਸੁਪਨੇ ਦੇਖਦੇ ਰਹਿੰਦੇ ਆ, ਲੇਕਿਨ ਮੈਨੀਫੈਸਟੇਸ਼ਨ ਬਹੁਤ ਜ਼ਰੂਰੀ ਆ ਕਿ ਉਹਦੇ ਉੱਤੇ ਉਹੀ ਫੋਕਸ ਰਵੇ ਕਿ ਬਸ ਅਸੀਂ ਉਹੀ ਕਰਨਾ ਹੈ। ਸੋ ਤੁਹਾਡਾ ਫਿਰ BBC ਰੇਡੀਓ ਤੇ ਕਿੱਦਾਂ ਤੁਹਾਡਾ ਐਕਸਪੀਰੀਅੰਸ ਲਿਆ? ਤੁਹਾਨੂੰ ਬ੍ਰੈਕਫਾਸਟ ਸ਼ੋ ਤੇ ਸੁਣਦੇ ਹੁੰਦੇ ਸੀਗੇ? ਸੋ ਫਰਸਟ ਮੈਂ ਸੰਡੇ ਮਾਰਨਿੰਗ ਸ਼ੁਰੂ ਕੀਤਾ ਸੀ ਸ਼ੋ। ਦੇ ਗੇਵ ਮੀ ਸੰਡੇ ਮਾਰਨਿੰਗ ਬ੍ਰੈਕਫਾਸਟ and I loved it. It was the best thing ever. Feeling ही होर सी, like although local radio काटदी सी कि हुन BBC दा ना सीगा, and I'd listened to them my whole life. जदों निक्की हुंदी भी मैं ओही सुनदी रहिंदी सी कि मैं इद्दां बनना उद्दां बनना. So it was a nice feeling कि oh my god, I'm actually on the same platform as some of my idols. So Sunday तो शुरू किता, उदों बाद they gave me full weekend breakfast, and although we make commute kardi sigi, I didn't move, so I was just driving back and forth every weekend to go and do that show. But on the other door branch sige, there was a Birmingham branch and a London branch. For weekend breakfast to baad jo mainu weekday breakfast milya, that was the biggest change of my life. But it was also the hardest thing I think I've ever gone through in my whole career. Because ਉਹ ਜਿਹੜੀ ਚੇਂਜ ਹੁੰਦੀ ਆ ਨਾ, from going from this step to this step, ਇਹ ਬਹੁਤ ਵੱਡਾ ਜੰਪ ਆ। ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ in the world of broadcasting ਕਿ ਇਹਦੇ ਨਾਲ ਕਿੰਨਾ ਕੁਛ ਆ ਵੀ ਜਾਂਦਾ ਆ with that job. So even though I was excited ਕਿ oh my god, I've got the biggest show on the network, ਇਹ ਤਾਂ ਬਹੁਤ ਵੱਡੀ ਗੱਲ ਆ। Exactly. ਪਰ ਮੈਨੂੰ ਡਰ ਵੀ ਬਹੁਤ ਲੱਗਦਾ ਸੀ. I was nervous, I was anxious, I used to feel sick, I used to feel ਲੋਕਾਂ ਨੇ ਪਤਾ ਨਹੀਂ ਮੈਨੂੰ ਪਸੰਦ ਕਰੂਗੇ ਜਾਂ ਨਹੀਂ, ਬਿਕਾਜ਼ ਹੁਣ ਤੁਹਾਨੂੰ ਰੋਜ਼ ਮੇਰੀ ਆਵਾਜ਼ ਸੁਣਨੀ ਪੈਣੀ ਆ। ਇਟਸ ਨਾਟ ਜਸਟ ਅ ਵੀਕਐਂਡ, ਇਟਸ ਐਵਰੀ ਡੇ। ਬਟ ਇਟ ਵਾਸ ਆਲਸੋ ਦ ਚੇਂਜ। ਜਦੋਂ ਤੁਸੀਂ ਆਉਂਦੇ ਆ ਨਾ ਕਿਸੇ ਵੱਡੇ ਪ੍ਰੈਜ਼ੈਂਟਰ ਤੋਂ ਬਾਅਦ, ਯੂ ਹੈਵ ਵੈਰੀ ਬਿਗ ਸ਼ੂਜ਼ ਟੂ ਫਿਲ। ਆਫ ਕੋਰਸ ਹਾਈ ਸਟੈਂਡਰਡ ਹੋ ਜਾਂਦਾ ਬਹੁਤ ਮੇਨਟੇਨ ਕਰਨ ਲਈ, ਤੁਹਾਨੂੰ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਜ਼ਿਆਦਾ ਹੋ ਜਾਂਦੀ ਆ ਨਾ। ਸੋ ਫॉर ਮੀ ਇਟ ਵਾਸ ਹਾਈ ਮੈਂ ਕੰਮ ਕਿੱਦਾਂ ਕਰੂੰਗੀ। And at that time, ਮੈਂ ਸਾਰਿਆਂ ਨਾਲੋਂ I was the youngest, ਸਾਰਿਆਂ ਤੋਂ ਛੋਟੀ ਸੀ ਮੈਂ ਉੱਥੇ in that whole station. ਅਸੀਂ ਹਾਰਪਸ ਕੌਰ ਨੂੰ ਸਟੇਜ ਦੇ ਉੱਤੇ ਦੇਖਦੇ ਆ, ਇੰਨਾ ਕੌਨਫੀਡੈਂਟ ਇਹਨਾਂ ਦੇ ਆਵਾਜ਼ ਵਿੱਚ ਹੁੰਦਾ ਆ, ਔਰ ਭਾਵੇਂ 50,000 ਬੰਦੇ ਬੈਠੇ ਹੋਣ ਅਰੀਨਾ ਦੇ ਵਿੱਚ ਜਾਂ 1 ਲੱਖ ਤੋਂ ਜ਼ਿਆਦਾ ਬੈਠੇ ਹੋਣ, ਇਹਨਾਂ ਦੀ ਆਵਾਜ਼ ਉਹ ਦੂਰ ਤੱਕ ਜਾਂਦੀ ਆ। ਲੇਕਿਨ ਅੱਜ ਅਸੀਂ ਉਹਨਾਂ ਕੋਲੋਂ ਦਿਲ ਦੀਆਂ ਗੱਲਾਂ ਸੁਣ ਰਹੇ ਹਾਂ ਕਿ ਯੈਸ, ਸਕਸੈਸਫੁਲ ਦੇਖਣਾ ਬਹੁਤ ਈਜ਼ੀ ਆ, ਲੇਕਿਨ ਉਹਨਾਂ ਦੇ ਪਿੱਛੇ ਦੀ ਸਟੋਰੀ, ਉਹਦੇ ਪਿੱਛੇ ਦਾ ਹਾਰਡ ਵਰਕ, ਉਹਦੇ ਪਿੱਛੇ ਦਾ ਸਟਰਗਲ, ਇਹ ਵੀ ਜਾਣਨਾ ਬਹੁਤ ਜ਼ਰੂਰੀ ਆ। ਜੀ ਹਾਰਪਸ ਜੀ, ਸਾਨੂੰ ਇਹ ਦੱਸੋ ਕਿ ਰੇਡੀਓ ਪ੍ਰੈਜ਼ੈਂਟਰ ਬਣਨਾ, ਯੈਸ, ਬਿਹਾਈਂਡ ਦ ਮਾਈਕ ਗੱਲ ਕਰਨੀ, ਜਿੱਦਾਂ ਕਿ ਤੁਸੀਂ ਦੱਸਿਆ ਤੁਹਾਡਾ ਸਟਰਗਲ ਰਿਹਾ, ਐਂਡ ਐਟ ਦੀ ਐਂਡ ਐਵਰੀਬਡੀ ਨਿਊ ਹੂ ਇਜ਼ ਹਾਰਪਸ ਕੌਰ। ਉਸ ਤੋਂ ਬਾਅਦ ਤੁਸੀਂ ਹੁਣ ਸਟੇਜ ਦੇ ਉੱਤੇ ਆਏ, ਔਰ ਅਸੀਂ ਤੁਹਾਨੂੰ ਸਟੇਜ ਦੇ ਉੱਤੇ ਦੇਖੀਦਾ ਹਮੇਸ਼ਾ। ਫਿਰ ਇਹ ਪਬਲਿਕ ਸਪੀਕਿੰਗ ਔਰ ਇਹ ਚੇਂਜ ਮਾਈਕ ਤੇ ਪਿੱਛੋਂ ਤੇ ਲੈ ਕੇ ਸਟੇਜ ਦੇ ਉੱਤੇ ਮੋਰੇ, ਉਹ ਜਿਹੜਾ ਟਰਾਂਸਫੋਰਮੇਸ਼ਨ ਸੀ ਉਹ ਕਿੱਦਾਂ ਸੀ? It's interesting actually, because ਮੈਂ ਸਟੇਜ ਦਾ ਕੰਮ ਵੀ ਸ਼ੁਰੂ ਤੋਂ ਕੀਤਾ ਆ, but I fell in love with radio so much more ਕਿ ਉਹ ਥੋੜਾ ਜਿਹਾ ਪਿੱਛੇ ਰਹਿ ਗਿਆ ਸੀਗਾ after a bit. ਹੁਣ ਜਦੋਂ ਮੈਂ ਆਈ ਹਾਂ, like after leaving the radio behind, and I feel like it's a new me. I'm discovering a new me. I'm discovering new things about me. I'm pushing myself a little bit more. But ਮੈਨੂੰ ਪਤਾ ਕੀ ਆ, ਮੈਨੂੰ ਸ਼ੁਰੂ ਤੋਂ ਚਾਹ ਆ। I love our culture. I live and breathe music. I love the stage. I love that adrenaline feeling ਜਿਹੜੀ ਆ ਜਾਂਦੀ ਆ ਸ਼ੋਅ ਤੋਂ ਪਹਿਲਾਂ। I live for that. So ਜਿੱਥੇ ਮਰਜ਼ੀ ਮੈਨੂੰ ਤੁਸੀਂ ਰੱਖ ਦਿਓ, I'm happy to be on any stage. But ਇੰਨਾ ਕੁ ਮੈਂ ਕਹਿ ਸਕਦੀ ਹਾਂ, believe it or not, you could put me in front of 10,000, 50,000 people and I love it. But ਜਦੋਂ ਤੁਸੀਂ ਮੈਨੂੰ ਏਦਾਂ ਨਿੱਕੇ ਜਿਹੇ ਕਮਰੇ 'ਚ ਪਾ ਦਿੰਦੇ ਆ ਨਾ, ਹਾਏ ਮੇਰਾ ਦਿਲ। I'm more nervous in this situation than 10,000 people. I struggle in small. ਨਹੀਂ ਮੈਂ ਸੱਚੀ ਏਦਾਂ, but nobody believes me ਜਦੋਂ ਮੈਂ ਕਹਿੰਦੀ। I don't know why. I just feel more confident in front of more people. ਜਿੰਨੇ ਥੋੜੇ ਬੰਦੇ ਹੁੰਦੇ ਆ, ਉਦੋਂ ਮੇਰਾ ਉਦੋਂ ਮੈਨੂੰ ਡਰ ਲੱਗਦਾ। But I love it. I think now I'm just having fun. I just want to go wherever life takes me. ਬਹੁਤ ਕੰਮ ਕਰ ਲਿਆ ਆ, 4 ਵਜੇ ਉੱਠਦੀ ਸੀ ਰੋਜ਼, ਹੁਣ ਮੈਨੂੰ ਨੀਂਦ ਬਹੁਤ ਆਉਂਦੀ ਆ। So that's nice. Now it's time to enjoy my life. ਅਸੀਂ ਤੁਹਾਨੂੰ ਰੀਸੈਂਟਲੀ ਦੁਬਈ ਦੇ ਵਿੱਚ ਵੀ ਦੇਖਿਆ ਆ। ਸੋ ਉੱਥੇ ਤੁਸੀਂ ਕੀ ਕਰਨ ਜਾਂਦੇ? ਮੈਨੂੰ ਪਤਾ you go for your, ਤੁਸੀਂ ਕੁਝ ਨਵਾਂ ਸ਼ੁਰੂ ਕੀਤਾ ਹੈ ਸ਼ਾਇਦ ਨਾ?
So I'm traveling a lot now. 10 saal ho gaya. I am traveling a lot. I do a lot of corporate shows in Dubai. I do a lot of award shows. I'm working on a boxing event. So I'm thoda just sports de vich bhi chale gayi hain. Okay. Which is great. And I have really good relationships with people in Bollywood. ਔਰ ਜੇ ਤੁਹਾਨੂੰ ਬਾਲੀਵੁੱਡ ਤੋਂ ਆਫਰ ਆਂਦਾ ਤੁਸੀਂ ਕਰੋਗੇ? Dance kar lungi piche acting, maybe not in Bollywood, but I'd love to act in a Punjabi film. Oh, to mera dream. Kei bari I offer, but I'm waiting for the right moment. Yeah. Je likhya hoya life de vich fir kar lavange. ਨਹੀਂ ਡੈਫੀਨਿਟਲੀ ਟੁੱਟੀ ਫੁੱਟੀ ਪੰਜਾਬੀ ਦੇ ਨਾਲ ਜਿੰਨੀ ਕੁ ਮੈਨੂੰ ਆਉਂਦੀ ਆ ਨਹੀਂ ਬੋਲ ਲੈਂਦੇ ਤੁਹਾਡੀ ਬਹੁਤ ਸੋਹਣੀ ਔਰ ਤੁਹਾਡਾ ਨਾ ਜਿਹੜਾ ਕ੍ਰੀਏਟਿਵ ਮਾਈਂਡ ਆ ਮੈਨੂੰ ਉਹ ਬੜਾ ਅੱਛਾ ਲੱਗਦਾ ਹੈ ਹੁਣੀ ਤੁਸੀਂ ਵਿਹਲੀ ਜਨਤਾ ਤੁਸੀਂ ਉਹ ਵੀ ਸ਼ੋਅ ਕੀਤਾ ਇਹ ਜਿਹੜੇ ਨਾਮ ਤੁਹਾਡੇ ਦਿਮਾਗ ਚ ਆਉਂਦੇ ਆ ਵਿਹਲੀ ਜਨਤਾ ਇਹ ਕਿੱਥੋਂ ਆਉਂਦੇ ਆ I work with a team for this show ਤੇ ਜਦੋਂ ਉਹਨਾਂ ਨੇ ਮੈਨੂੰ ਨਾਂ ਦੱਸਿਆ ਨਾ ਕਿ ਉਹ ਕੀ ਸੋਚਦੇ ਸੀਗੇ I was like this is perfect ਵਿਹਲੀ ਜਨਤਾ ਇਕੱਠੀ ਕਰਕੇ ਆਪਾਂ ਸਾਰਿਆਂ ਨੇ ਨੱਚਣਾ ਆਇਆ ਹੁਣ because it's so nice to create a space especially for women ਜਿਹਨਾਂ ਕੋ ਨਹੀਂ ਇੰਨਾ ਬਾਹਰ ਜਾ ਹੁੰਦਾ ਆ ਜਿਹਨਾਂ ਕੋ they have so many responsibilities ਜਾਂ ਨਿਆਣੇ ਬੱਚਿਆਂ ਦਾ ਹੁੰਦਾ ਆ ਜਾਂ ਘਰ ਦਾ ਕੰਮ ਹੀ ਨਹੀਂ ਮੁੱਕਦਾ so ਜਿਹਨਾਂ ਦੇ ਕੋਲ ਉਹ freedom ਨਹੀਂ ਹੁੰਦੀ ਨਾ it's made for them and that's why we wanted to make this space for women that can come out don't have to worry about anything you don't have to stress about anything ਥੋੜੇ ਘੰਟੇ ਹੀ ਹੁੰਦੇ ਆ ਕਿ 3-4 ਘੰਟੇ ਤੁਸੀਂ ਆ ਜਾਓ ਖਾ ਪੀ ਲਓ ਜਿੰਨਾ ਤੁਸੀਂ ਖਾ ਸਕਦੇ ਆ ਜਿੰਨਾ ਤੁਸੀਂ ਪੀ ਲਓ like whatever it is it's just a nice atmosphere for women to make friends and have fun let your hair down ਕਿਉਂਕਿ ਮੈਂ ਦੇਖਿਆ ਆ I'm not trying to be sexist here but I think with men it's very easy for them ਜਦੋਂ ਤੁਸੀਂ ਬਾਹਰ ਜਾਣਾ ਹੈ ਜਦੋਂ ਤੁਹਾਡਾ ਜੀ ਕਰਦਾ ਤੁਸੀਂ ਜਾਓ ਤੁਸੀਂ ਜਿੰਨੇ it doesn't matter how late you want to come home ਤੁਸੀਂ ਜਿੰਨੀ ਮਰਜ਼ੀ ਵਜੇ ਤੁਸੀਂ ਆਓ ਘਰੇ but for us it's very different responsibilities ਬਹੁਤ ਜ਼ਿਆਦੀਆਂ ਹੁੰਦੀਆਂ ਆ for us women so it's nice to just take out 3-4 hours of your day just let go of everything tour ਕੱਢ ਕੇ ਆਓ ਜਿੰਨਾ ਮਰਜ਼ੀ ਆਪਾਂ ਤਾਂ ਫੇਕ ਜਾਗੋ ਪਾਰਟੀ ਵੀ ਕੀਤੀ ਹੋਈ ਆ ਨਾ ਕੋਈ ਮੁੰਡਾ ਕੁੜੀ ਦਾ ਵਿਆਹ ਆ ਨਾ ਆਪਾਂ ਕੋਈ ਕੇਕ ਕੱਟਣਾ ਤੁਸੀਂ ਬਸ ਟੌਰ ਕੱਢ ਕੇ ਆ ਜਾਓ ਬਸ ਜਾਗੋ ਕੱਢਣੀ ਆ time and it's nice and I love it so if you've never been please do come definitely ਨਹੀਂ ਮੈਂ ਆ ਚੁੱਕੀ ਹਾਂ ਸੋ ਮੈਨੂੰ ਪਤਾ ਕਿੰਨਾ ਫਨ ਹੁੰਦਾ ਆ ਐਂਡ ਸਪੈਸ਼ਲੀ ਵਿਦ ਯੂ ਜਦੋਂ ਤੁਸੀਂ ਆ ਜਾਂਦੇ ਆ ਗੱਬੇ ਮੈਂ ਤੇ ਬਸ ਰੌਲਾ ਪਾਉਣੀ ਹੋਣੀ ਨਹੀਂ I'm sure ਕਿੰਨੇ ਲੋਕੀ ਤੁਹਾਨੂੰ ਤੁਹਾਡਾ ਰੌਲਾ ਹੀ ਦੇਖਣ ਆਉਂਦੇ ਆ ਬਸ that's what I'm good at so yeah ਨਹੀਂ ਪਰ I'm sure ਕਿ ਹੁਣ ਅਸੀਂ ਜਿੱਥੇ ਸ਼ੁਰੂ ਕੀਤਾ ਸੀ ਤੁਹਾਡੇ ਪੇਰੈਂਟਸ ਹੁਣ ਅੱਜ ਤੁਹਾਡੇ ਪੇਰੈਂਟਸ ਕਿੰਨਾ ਤੁਹਾਡੇ ਤੇ ਪ੍ਰਾਊਡ ਕਰਦੇ ਹੋਣਗੇ ਤੁਹਾਡੇ ਬਾਰੇ ਹੁਣ ਉਹ ਕੀ ਸੋਚਦੇ ਆ they are my biggest fans and it's hard ਪਤਾ ਕੀ but it's nice at the same time ਜਦੋਂ ਤੁਸੀਂ struggle ਦੇਖੀ ਹੋਈ ਆ and when you become something and you finally get to show them ਦੇਖਿਆ ਮੈਂ ਕਿਆ ਸੀ ਇੱਕ ਦਿਨ ਮੈਂ ਕੰਮ ਛੱਡ ਕੇ यहाँ मैं करना है मैं आही करना है and when you show them that and they see how happy it makes you feel everything changes so ਇਸ ਦੌਰਾਨ ਤੁਹਾਡੇ ਉੱਤੇ ਜਿੱਦਾਂ ਆਪਣੀ ਟਿਪੀਕਲ ਫੈਮਲੀਜ਼ ਹੁੰਦੀਆਂ ਹੀ ਆ ਤੁਹਾਡੇ ਤੇ ਕਦੀ ਪ੍ਰੈਸ਼ਰ ਨਹੀਂ ਪਾਇਆ ਕਿ ਹੁਣ ਆਪਣਾ ਘਰ ਵਸਾ ਲਓ ਕੁਝ ਕਰ ਲਓ ਮਤਲਬ ਵਿਆਹ ਕਰਾ ਲਓ ਕੁਝ ਏਦਾਂ ਦਾ ਵਿਆਹ ਤਾਂ ਮੇਰਾ ਹੋਇਆ ਆ 8 ਸਾਲ ਹੋ ਗਏ ਅੱਛਾ ਉਹ ਲੈ ਲਓ ਲੈ ਕਿੰਨੇ ਮੁੰਡਿਆਂ ਦਾ ਦਿਲ ਟੁੱਟ ਗਿਆ ਹੋਣਾ ਆ ਸਾਰਿਆਂ ਦੇ ਦਿਲ ਟੁੱਟ ਗਿਆ ਬਸ ਪਤਾ ਕੀ ਆ ਮੈਂ ਆਪਦੀ ਲਾਈਫ ਪ੍ਰਾਈਵੇਟ ਰੱਖਣਾ ਚਾਹੁੰਦੀ ਸੀ ਬਿਕੋਜ਼ ਜਦੋਂ ਮੈਂ ਰੇਡੀਓ ਤੇ ਗਈ ਨਾ BBC ਤੇ I had no idea ਕਿ ਮੈਨੂੰ ਇੰਨਾ ਕੁਝ ਦੇਣਾ ਪੈਣਾ about my life ਮੈਨੂੰ ਸਾਰਾ ਕੁਝ ਦੇਣਾ ਪੈਣਾ ਜੋ ਮੈਂ ਕਰਦੀ ਆ ਜੋ ਮੈਂ ਪੜ੍ਹਦੀ ਆ ਜਿੱਥੇ ਜਾਨੀ ਆ ਕਿੰਨਾ ਬੋਲਦੀ ਆ ਕੀ ਖਾਣੀ ਆ ਕੀ ਪੀਣੀ ਸਾਰਾ ਕੁਝ your whole life comes out on this show and people get very invested ਤੇ ਉੱਥੋਂ ਮੈਨੂੰ ਬਹੁਤ ਡਰ ਲੱਗਿਆ because in the first 2-3 months of me doing that ਮੈਨੂੰ ਇੱਦਾਂ ਲੱਗਿਆ ਕਿ ਹਾਏ ਮੈਨੂੰ ਸਾਰੇ ਦੇਖਦੇ ਆ they're all watching me ਮੈਂ ਕਿੱਥੇ ਜਾਨੀ ਆ ਕੀ ਕਰਦੀ ਆ ਕਿਹਦੇ ਨਾਲ ਆ and I don't like that feeling ਤੇ ਮੈਨੂੰ ਪਤਾ ਨਹੀਂ ਸੀ ਕਿ ਇਸ ਕੰਮ ਦੇ ਨਾਲ ਆ ਵੀ ਆ like you have so much to think about ਨਾ ਮੈਂ ਕਿਤੇ ਜਾ ਸਕਦੀ ਆ ਪਬਲਿਕ ਫਿਗਰ ਬਣ ਜਾਂਦੇ ਆ ਤੁਸੀਂ I actually don't like it ਹੁਣ ਜਿੱਥੇ ਵੀ ਮੈਂ ਜਾਨੀ ਮੈਨੂੰ ਸੋਚਣਾ ਪੈਂਦਾ ਆ 100 ਵਾਰੀ ਕਿ ਮੈਂ ਇੱਥੇ ਜਾ ਸਕਦੀ ਆ can I feel comfortable ਕੋਈ like it's not a nice feeling for me but ਹੁਣ ਮੈਂ ਦੇਖਿਆ that actually I will go wherever I want I will do whatever I want but I will only give you as much as I want ਹੁਣ ਮੈਂ ਸਾਰਾ ਕੁਛ ਨਹੀਂ ਦੱਸਣਾ I don't need everybody to know ਕਿ ਮੇਰੇ personal life ਵਿੱਚ ਕੀ ਕੁਛ ਹੁੰਦਾ ਆ ਰੋਜ਼ ਕਿਉਂਕਿ ਮੈਂ ਰੋਜ਼ ਤਾਂ ਉਹੀ ਗੱਲਾਂ ਕਰਦੀ ਸੀ ਕਿ ਰੇਡੀਓ ਤੇ ਅੱਜ ਮੈਂ ਨਾ ਹੋਇਆ ਕੱਲ ਮੈਂ ਨਾ ਏਦਾਂ ਹੋਇਆ like that's why
but I'm settled, I'm happy, nobody needs to worry. मैं ठीक है, thank you very much. अजे मैंने बहुत like I've got so many more dreams to do. बहुत कुछ करने वाला है अजे. But देखो. और एक मैसेज ਤੁਸੀਂ ਅੱਜ I would say ਅੱਜ ਦੀ ਜਨਰੇਸ਼ਨ ਨੂੰ ਕੀ ਦੇਣਾ ਚਾਹੋਗੇ ਜਿਹੜਾ ਕੋਈ ਬ੍ਰੌਡਕਾਸਟਰ ਜਾਂ ਇਸ ਲਾਈਨ ਵਿੱਚ ਆਉਣਾ ਚਾਹਵੇ? मैं थोड़ा जा controversial या मैंने क्या कुछ कहने लगी यहाँ पे, because I think focus more on what you want to achieve. Focus on what you want to do and what makes you happy. आजकल लोकां दियां गल्लां च ना तुसी आया करो, because I think the more people you speak to, the more opinions you get, the more confused you get. And then you start following कि उन्हें मैनू इदा क्या मैं इदा ही करदी हां, उन्हें मैनू इदा क्या मैं इदा करदी हां. कई बार वो नहीं सही चीज़ हुंदी है. It's not the right thing. So ਤੁਸੀਂ ਜੋ ਤੁਹਾਡੇ ਮਨ 'ਚ ਆ ਨਾ ਤੁਸੀਂ ਉਹ ਕਰੋ. Follow what makes you happy and please focus less on the internet and the social media. So ਮੈਨੂੰ ਪਤਾ ਹੈ ਕੰਮ ਤਾਂ ਕਰਕੇ ਹੀ ਮਿਲਦਾ ਆ, but focus ਉੱਥੇ ਜ਼ਿਆਦਾ ਜਾ ਰਿਹਾ ਆ, and I feel that's where we're losing quality and real skills. So please just don't confuse the two. That's great. Work hard and do what you want to do and make your family happy. That's what I live for. Yeah. थैंक यू जी. ਅੱਜ ਅਸੀਂ ਬਹੁਤ ਕੁਝ ਸਿੱਖਿਆ ਵੀ ਆ ਹਾਪਸ ਕੌਰ ਕੋ ਕਿ ਆਪਣੇ ਡ੍ਰੀਮਸ ਨੂੰ ਚੇਸ ਕਰਨਾ ਬਹੁਤ ਜ਼ਰੂਰੀ ਹੁੰਦਾ ਆ. ਸੋ ਥੈਂਕ ਯੂ ਸੋ ਮਚ ਫॉर ਕਮਿੰਗ ਹੇਅਰ ਹਾਪਸ. ਵੀ ਰੀਲੀ ਔਰ ਅੱਜ ਅਸੀਂ ਸਾਰੇ ਮਿਲ ਕੇ ਇੱਕ ਹੋਰ ਮੈਨੀਫੈਸਟੇਸ਼ਨ ਕਰਦੇ ਆ ਹਾਪਸ ਲਈ ਕਿ ਪੰਜਾਬੀ ਫਿਲਮ ਅਸੀਂ ਇਹਨਾਂ ਨੂੰ ਵੱਡੇ ਪਰਦੇ ਤੇ ਦੇਖੀਏ, ਬਿਗ ਸਕਰੀਨ ਦੇ ਉੱਤੇ ਦੇਖੀਏ. ਵੀ ਵੁੱਡ ਲਵ ਟੂ ਸੀ ਯੂ ਓਵਰ ਦੇਅਰ. ਤੁਹਾਡਾ ਬੋਲਣ ਦਾ ਸਟਾਈਲ ਤੇ ਸਾਰਾ ਤੁਹਾਡਾ ਰੌਲਾ ਇਹ ਅਸੀਂ ਵੱਡੀ ਸਕਰੀਨ ਤੇ ਵੀ ਦੇਖੀਏ. ਰੌਲਾ ਜਾਊਂਗੀ. Anybody needs that. ਅਸੀਂ ਤਿਆਰ ਆ, ਵੇਲੀ ਜਨਤਾ ਹਾਂਜੀ ਤਿਆਰ ਆ ਜੀ ਸਿਨੇਮਾ ਤੇ ਪਹੁੰਚਣ ਨੂੰ. ਥੈਂਕ ਯੂ ਥੈਂਕ ਯੂ ਸੋ ਮਚ. ਸਤਿ ਸ਼੍ਰੀ ਅਕਾਲ.